ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ ਵੱਜ ਚੁੱਕੇ ਨੇ 2 ਅਤੇ ਇੱਕ ਵਾਰੀ ਫਿਰ ਅਸੀਂ ਗਾਗਰ ਲੈਣ ਜਾਣਾ ਜਦੋਂ ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਅਤੇ ਅੱਜ ਅਸੀਂ ਗਾਗਰ ਲੈਣ ਦੀ ਸੇਵਾ ਦੇ ਪਿੱਛੇ ਨਹੀਂ ਜਾਵਾਂਗੇ, ਅਸੀਂ ਜਿਹੜਾ ਅੰਦਰੋਂ ਜਲ ਭਰਦੇ ਆ ਉਹ ਸੇਵਾ ਵੇਖਾਂਗੇ। ਅਤੇ ਇੱਕ ਅਸੀਂ ਨਾਰੀਅਲ ਝੋਲੀ ਪਾਉਣਾ, ਅਸੀਂ ਫਰੂਟ ਪਾਇਆ ਬਾਬਾ ਜੀ ਨੇ, ਨਾਰੀਅਲ ਨਹੀਂ ਪਾਇਆ, ਅੱਜ ਉਹ ਪਾਵਾਂਗੇ। ਅਤੇ ਇਸ ਕਰਕੇ ਅਸੀਂ ਫਿਰ ਅੱਜ 2 ਵਜੇ ਉੱਠ ਚੁੱਕੇ ਹਾਂ ਅਤੇ ਹੁਣ 2:15 ਹੋਏ ਆ ਅਤੇ ਅਸੀਂ ਜਾਣ ਦੇ 2:30 ਦਾ ਐਗਜੈਕਟ ਟਾਈਮ ਹੈ ਜਾਣ ਦਾ, ਅਤੇ 2:30 ਵਜੇ ਸੇਵਾ ਜਿਹੜੀ ਉਹ ਚਾਲੂ ਹੋ ਜਾਂਦੀ ਆ। ਹੁਣ ਅਸੀਂ ਜਾ ਕੇ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਅਤੇ ਜਿੱਦਣ ਅਸੀਂ ਆਏ ਉੱਧਰ ਇੱਥੇ ਕੁਛ ਨਹੀਂ, ਅਤੇ ਹੁਣ ਹੌਲੇ ਮਹੱਲੇ ਕਰਕੇ ਟੈਂਟ ਲੱਗਣੇ ਸ਼ੁਰੂ ਹੋ ਗਏ। ਟੈਂਟ ਕਾਫੀ ਵੱਡਾ ਲੱਗਾ, ਅਤੇ ਕੱਲ੍ਹ ਸੇਵਾ ਵੀ ਆਈ ਸੀ, ਟਰੱਕ ਜਿਹੜੇ ਆਏ ਭਰ ਕੇ ਆਏ ਸੇਵਾ ਦੇ, ਅਤੇ ਹੁਣ ਮੈਨੂੰ ਯਾਦ ਆ ਇੱਥੇ ਇਹ ਲੰਗਰ ਦੀ ਸੇਵਾ ਕਰਨਗੇ। ਅਤੇ ਹੁਣ ਰੌਣਕਾਂ ਇੱਥੇ ਸ਼ੁਰੂ ਹੋਣ ਲੱਗੀਆਂ ਸੀ, ਪਰ ਵਾਪਸ ਹੋਏ ਨਾ। ਅੱਜ ਅਸੀਂ ਚਲ ਜਾਣਾ ਆ ਨਾਨਕ ਝੀਲ ਗੁਰਦੁਆਰਾ ਸਾਹਿਬ, ਅਤੇ ਉਸ ਤੋਂ ਬਾਅਦ ਅਸੀਂ ਚਲ ਜਾਣਾ ਹੈਦਰਾਬਾਦ ਏਅਰਪੋਰਟ 'ਤੇ। ਰਾਤ 'ਤੇ ਰਹਾਂਗੇ, ਸਵੇਰ ਦੀ ਫਲੈਟ ਉਸ ਵਕਤ ਦੀ, ਅਤੇ ਫਿਰ ਅਸੀਂ ਬਾਏ ਬਾਏ ਕਰ ਜਾਣਾ। ਸਾਡੀ ਜਿਹੜੀ ਸਰਾਂ ਸੀ ਉਹ ਕਾਫੀ ਦੂਰੀ, ਅਤੇ ਸਾਨੂੰ ਐਂ ਲੱਗਦਾ ਜਿੱਦਾਂ ਇੱਥੋਂ ਜਿਹੜਾ ਇੰਨਾ ਕੁ ਸਫ਼ਰ ਨਾ ਇਹ ਸਾਨੂੰ ਥਕਾਵਟ ਵਾਲਾ ਲੱਗਦਾ। ਜਦੋਂ ਉੱਧਰੋਂ ਆਈਦਾ ਸ਼ਾਮਾਂ ਨੂੰ ਥੱਕਿਆ ਰੇ, ਉਦੋਂ ਵੀ ਇਹ ਲੰਬਾ ਹੋ ਜਾਂਦਾ, ਅਤੇ ਸਵੇਰੇ ਇਸ ਵੇਲੇ ਵੀ ਲੰਬਾ ਹੋ ਜਾਂਦਾ। ਅਤੇ ਗਾਂਹ ਜਦੋਂ ਅਸੀਂ ਆਏ ਤਾਂ ਸਰਾਂ ਅਸੀਂ ਲਾਗੇ ਵੇਖਣੀ, ਕਿਤੇ ਗੁਰਦੁਆਰਾ ਸਾਹਿਬ ਦੇ ਦੂਰ ਪੈਂਦੀ ਐਨ ਆਰ ਆਈ ਸਲਾਜ ਦੀ, ਗੁਰੂ ਗੋਬਿੰਦ ਸਿੰਘ ਜੀ ਦੀ। ਕਿਵੇਂ ਦਾ ਫੀਲ ਹੋ ਰਿਹਾ ਆ ਕੇ? ਹੈ ਅਜੇ ਸੁਸਤੀ 'ਚ ਭਾਅ ਜੀ ਨੇ ਲੈ ਵੀ ਸਭ ਤੋਂ ਪਹਿਲਾਂ ਉੱਠਦੇ ਹੀ ਨਹਾ ਧੋ ਕੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਬਹਿ ਤੇ ਮੈਂ ਤਾਂ ਸੁੱਖ ਥੋੜ੍ਹੇ ਜਿਹੇ ਢੀਠ ਆ, ਸਾਨੂੰ ਥੋੜ੍ਹੀ ਜਿਹੀ ਲੇਟ ਹੋਏ ਨਹੀਂ ਉੱਠ ਲੱਗੇ। ਹਾਂਜੀ ਤਾਂ 2:30 ਵੱਜ ਕੇ ਪੂਰੇ ਆਪਾਂ ਪਹੁੰਚ ਚੁੱਕੇ ਅਤੇ ਗਾਗਰ ਦੀ ਸੇਵਾ ਵਾਸਤੇ ਸੰਗਤ ਤਿਆਰ ਖੜ੍ਹੀ ਜਾਣ ਵਾਸਤੇ, ਅਤੇ ਬਾਬਾ ਜੀ ਬਸ ਆਉਣ ਹੀ ਵਾਲੇ ਆ, ਪੂਰੇ ਸਹੀ ਟਾਈਮ 'ਤੇ ਆਏ ਆਪਾਂ। ਉਹ ਗਾਗਰ ਦੀ ਸੇਵਾ ਚੱਲ ਪਈ। ਕੱਲ੍ਹ ਸੰਗਤ ਘੱਟ ਹੀ ਅਤੇ ਹੁਣ ਸੰਗਤ ਵੱਧ ਹੀ ਜਾਣਦੀ ਹੋਲੇ ਮਹੱਲੇ ਕਰਕੇ, ਅਤੇ ਬਹੁਤ ਸੰਗਤ ਹੋ ਗਈ ਅੱਜ। ਚੱਲੀ ਆਪਾਂ ਆਹ ਲੈ ਲਓ ਪਰਚਾ ਲੈਣ ਦਾ, ਅਤੇ ਅਸੀਂ ਪਰਚੀ ਕਟਾ ਕੇ ਅਤੇ ਫਿਰ ਉੱਥੋਂ ਅੱਜ ਬਾਬਾ ਜੀ ਹੁਣ ਕੋਈ ਸੇਵਾ ਘੱਟ ਹੈ ਸੰਗਤ, ਅਤੇ ਕੱਲ੍ਹ ਤਾਂ ਬੜੀ ਸੰਗਤ ਹੋ ਗਈ, ਹੁਣ ਸਾਰੀ ਸੰਗਤ ਉੱਥੇ ਚੱਲ ਗਈ ਤਾਂ ਕਰਕੇ ਘੱਟ ਗਏ, ਹੁਣ ਥੋੜ੍ਹਾ ਜਿਹਾ ਅਸੀਂ ਪਹਿਲਾਂ ਅੱਜ ਅੰਦਰ ਚਲ ਜਾਣਾ। ਹਾਂਜੀ ਸਵੇਰ ਦੇ ਦਰਸ਼ਨ ਆਪਾਂ ਕਰ ਲਏ ਅਤੇ ਹੁਣ ਅਸੀਂ ਬੈਠੇ, ਅਤੇ ਭੈਣ ਨੂੰ ਨਾਰੀਅਲ ਮਾਰਾ ਬਾਬਾ ਜੀ ਨੇ ਕਿਹਾ ਕਿ ਇੱਥੇ ਭੰਨ ਕੇ, ਅਤੇ ਇੱਥੇ ਤੁਸੀਂ ਖਾ ਲੈਣਾ, ਅਤੇ ਉਹ ਆਪਣਾ ਨਾਰੀਅਲ ਭੰਨਣ ਡਿਆ, ਅਤੇ ਤੁਸੀਂ ਸਾਰੇ ਦਰਸ਼ਨ ਕਰ ਸਕਦੇ ਹੋ ਮਹਾਰਾਜ ਦੇ ਦਰਬਾਰ ਦੇ। ਅਤੇ ਅੱਜ ਤਾਂ ਚੱਲਦੇ ਅਸੀਂ ਪਾਵਾਂਗੇ ਹੁਣ ਇੱਥੋਂ ਦਰਸ਼ਨ ਕਰ ਲਏ ਆਪਾਂ, ਅਤੇ ਲੰਗਰ ਸਾਹਿਬ ਗੁਰਦੁਆਰੇ ਜਾਵਾਂਗੇ, ਉਸ ਤੋਂ ਬਾਅਦ ਅਸੀਂ ਗੱਡੀ ਜਾਵਾਂਗੇ ਫਿਰ ਨਾਨਕ ਝੀਲ ਸਾਹਿਬ, ਉੱਥੋਂ ਫਿਰ ਏਅਰਪੋਰਟ 'ਤੇ ਜਾਵਾਂਗੇ, ਅਤੇ ਇੱਧਰ ਆਪਣਾ ਡਿਆ ਪ੍ਰਸ਼ਾਦ ਚੜ੍ਹਨ, ਅਤੇ ਇਹ ਵੀ ਮਹਾਰਾਜ ਦੇ ਜੋੜਾ ਉਹ ਬੈਠਾ ਇਹਨਾਂ ਦੇ ਲਾਗੀ ਅਤੇ ਮਾਤਾ ਜੀ ਉਹਨਾਂ ਕਾਫੀ ਹੈਲਪ ਕੀਤੀ ਸਾਡੀ ਕਿ ਕਿਵੇਂ ਕਿਵੇਂ ਕੀ ਚਾਹੀਦਾ ਸਾਨੂੰ ਨਾਰੀਅਲ ਦੀ, ਉਹ ਕਟੋਰੀ ਵਗੈਰਾ ਦੱਸਿਆ ਇਹਨਾਂ ਕਿ ਪਾਣੀ ਜਿਹੜਾ ਇਹ ਉਹ 'ਚ ਨਿਕਲਦਾ ਉਹ ਵੀ ਤੁਸੀਂ ਪੀ ਸਕਦੇ, ਉਹ ਮੈਂ ਲੈ ਕੇ ਦਿੱਤਾ ਹੁਣ, ਅਤੇ ਉਹ ਆਪਣਾ ਰਹਿ ਆ ਨਾਰੀਅਲ ਛਕਣ, ਅਤੇ ਬਾਕੀ ਫਿਰ ਚੱਲਦੇ ਆ ਅੱਗੇ। ਟਾਈਮ ਆਇਆ 4:45 'ਤੇ, ਹੁਣ ਨਿਕਲ ਚੁੱਕੇ ਹਾਂ ਨੰਦੇੜ ਸਾਹਿਬ ਗੁਰਦੁਆਰਾ ਸੱਚਖੰਡ ਸਾਹਿਬ ਤੋਂ, ਅਤੇ ਅਸੀਂ ਚੱਲੇ ਲੰਗਰ ਸਾਹਿਬ ਗੁਰਦੁਆਰੇ, ਅਤੇ ਲੰਗਰ ਸਾਹਿਬ ਤੋਂ ਅਸੀਂ ਉੱਥੇ ਬਾਬਾ ਜੀ ਨੇ ਬੁਲਾਇਆ 5 ਵਜੇ, ਉੱਥੋਂ ਪ੍ਰਸ਼ਾਦ ਲੈ ਕੇ ਅਤੇ ਫਿਰ ਚਾਹ ਪੀਵਾਂਗੇ।
ਹਾਂਜੀ, ਰਾਤ ਦੇ 2 ਵਜੇ ਤੋਂ ਲੈ ਕੇ ਅਤੇ ਸਵੇਰ ਦੇ 3:30 6 ਵੱਜ ਗਏ ਅਤੇ ਹੁਣ ਅਸੀਂ ਚੱਲਦੇ ਹਾਂ ਕਵਰੇਜ ਅਤੇ ਜੋੜੇ ਲੈ ਕੇ ਅਤੇ ਇੱਧਰ ਪਾਠ ਕਰਕੇ ਅਤੇ ਬਾਬਾ ਜੀ ਦਾ ਪਰਿਕਰਮਾ ਕਰਕੇ ਆ ਚੁੱਕੇ ਚੱਲੀਏ। ਚਲੋ ਚੱਲ ਜੋੜੇ ਲਈਏ। ਸੰਗਤ ਕਾਫੀ ਵੱਧ ਹੀ ਜਾਣ ਰਹੀ ਹੋਣਾ ਹੌਲਾ ਮਹੱਲਾ ਕਰਕੇ ਅਤੇ ਰੌਣਕਾਂ ਲੱਗੀ ਅੱਗੇ ਰੋਡ ਖਾਲੀ ਜਦੋਂ ਅਸੀਂ ਆਏ ਹਾਂ ਅਤੇ ਅੱਜ ਸਵੇਰ ਤੋਂ ਵਾਹਵਾ ਸੰਗਤ ਹੈ ਵੈਸੇ ਅਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਅਤੇ ਹੁਣ ਅਸੀਂ ਜਾ ਕੇ ਥੋੜ੍ਹੀ ਦੇਰ ਰੈਸਟ ਕਰਾਂਗੇ ਕਿਉਂਕਿ 2 ਵਜੇ ਦੇ ਅਸੀਂ ਆਏ 2 ਵਜੇ ਆਏ 2:30 ਵਜੇ ਆਏ 2:30 ਵਜੇ ਆਏ ਹਾਂ ਅਤੇ ਟਾਈਮ ਕਿੰਨਾ ਹੋ ਗਿਆ ਸਰ 7:30 ਵਜੇ ਨਾ 6:30 ਹੋ ਗਿਆ ਅਤੇ ਹੁਣ ਅਸੀਂ ਚੱਲੇ ਰੂਮ 'ਚ ਅਤੇ ਕਰੀ ਜਾ ਕੇ ਰੈਸਟ ਰੁਸਟ ਕਰਕੇ ਫਿਰ ਦੁਬਾਰਾ ਆਵਾਂਗੇ। 11:30 ਵਜੇ ਦਾਲ ਮਿਲਦੀ ਹੈ ਉਹ ਅੰਦਰ ਸਾਰੇ ਰੋਗ ਕੱਟੇ ਜਾਂਦੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਕੀਰ ਉਹ ਛੱਕ ਕੇ ਫਿਰ ਅਸੀਂ ਜਾਵਾਂਗੇ। ਚਾਹ ਸ਼ਗਲੀ ਲੰਗਰ 'ਚ 2-3 ਵਾਰੀ ਅਤੇ ਗੁਰਦੁਆਰਾ ਸਾਹਿਬ ਸਾਹਮਣੇ ਵੀ ਚਾਹ ਹੈ ਅਤੇ ਉਹ ਬਹੁਤ ਸਵਾਦ ਬਣਾਉਂਦੇ ਅਤੇ ਹੁਣ ਇੱਕ ਵਾਰੀ ਇੱਥੋਂ ਪੀ ਕੇ ਅਤੇ ਫਿਰ ਹੀ ਚੱਲੇ ਪਾਉਂਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਬਾਹਰੋਂ ਆਏ ਲੰਗਰ ਦੇ ਡੈਰੀ ਹੈ। ਹਾਂਜੀ, ਇੱਕ ਵਾਰੀ ਫਿਰ 9:30 ਵਜੇ ਨਿਕਲੇ ਹੁਣ ਅਸੀਂ ਅਤੇ ਭਾਅ ਜੀ ਨੇ ਚੇਂਜ ਕਰ ਲਿਆ, ਮੈਂ ਤਾਂ ਹੋਰ ਰਹਿਣ ਅਤੇ ਮੈਂ ਰਿਲੈਕਸ ਜੇ ਰਹਾਂਗੇ ਗੱਡੀ 'ਚ ਸਫ਼ਰ ਕਰਨਾ। ਫਿਰ ਇੱਥੋਂ 200 ਕਿਲੋਮੀਟਰ ਆਪਣਾ ਜਾਣਾ ਨਾਨਕ ਝੀਰੇ ਗੁਰਦੁਆਰਾ ਸਾਹਿਬ ਅਤੇ ਇੱਦਾਂ ਹੀ ਜਾਵਾਂਗੇ ਚੱਪਲਾਂ ਨਾਲ ਥੋੜ੍ਹਾ ਜਿਹਾ ਰਿਲੈਕਸ ਆਵਾਂਗੇ। ਅਤੇ ਅਸੀਂ ਹੁਣ ਚੱਲੇ ਪ੍ਰਸ਼ਾਦਾ ਪਾਣੀ ਛਕਣ ਲੰਗਰ ਵੱਲ ਅਤੇ ਅੱਜ ਦਾ ਫਿਰ ਪ੍ਰਸ਼ਾਦਾ ਇੱਥੇ ਲਾਸਟ ਦਿਨ ਹੈ ਅੱਜ ਸਾਡਾ। 12:00 ਵਜੇ ਅਸੀਂ ਚਲੇ ਜਾਣਾ, 3 ਘੰਟੇ ਰਹਿ ਗਏ ਮਗਰ 9:00 ਵਜ ਗਏ। ਪਹੁੰਚ ਕੇ ਗੁਰਦੁਆਰਾ ਸਾਹਿਬ ਅਤੇ ਇੱਧਰ ਸੰਗਤ ਕਾਫੀ ਹੋ ਗਈ, ਅੱਗੇ ਇੰਨੀ ਸੰਗਤ ਨਹੀਂ ਸੀ 2-3 ਦਿਨ ਅਤੇ ਹੁਣ ਪ੍ਰਸ਼ਾਦਾ ਛਕਣ ਲੱਗੇ ਅਸੀਂ ਅਤੇ ਇੱਧਰ ਐਤਕੀ ਬਹੁਤ ਵਧੀਆ ਲੱਗਣ ਡਿਆ ਅੱਜ ਅਤੇ ਮਾਹੌਲ ਵੀ। ਜਿੱਦਣ ਇਹ ਜਾਣਾ ਹੋਵੇ ਉਦਣ ਜ਼ਿਆਦਾ ਹੀ ਰੌਣਕ ਹੁੰਦੀ ਹਮੇਸ਼ਾ, ਕਿਤੇ ਵੀ ਹੋਵੇ ਉਹ ਛੱਡ ਕੇ ਜਾਣ ਦੀ ਚੀਜ਼ ਕਰਦਾ ਮੁੜ ਕੇ ਜਗ੍ਹਾ ਹੈ ਨਾ। ਚਲੋ ਜਾਣਾ ਤਾਂ ਆਈਏ, ਫਿਰ ਕਿਤੇ ਕਰਮਾਂ 'ਚ ਹੋਣਗੇ ਦਰਸ਼ਨ ਮੇਲੇ ਫਿਰ ਆਵਾਂਗੇ। ਅਸੀਂ ਥੋੜ੍ਹੀ ਦੇਰ ਲਈ ਇੱਥੇ ਰੈਸਟ ਕਰਨੇ ਅਤੇ ਇੱਥੇ ਲਾਈਟਾਂ ਵੀ ਲੱਗਣੀਆਂ ਸ਼ੁਰੂ ਹੋ ਗਏ ਹੌਲੇ ਮਹੱਲੇ ਕਰਕੇ। ਮੈਂ ਤਾਂ ਸੁੱਖ ਦੇ ਭਾਅ ਜੀ ਇੱਥੇ ਬੈਠੇ ਹੋ, 11:30 11 ਵਜੇ ਕਹਿੰਦੇ ਦਾਲ ਦਾ ਪ੍ਰਸ਼ਾਦ ਮਿਲਣਾ ਅਤੇ ਫਿਰ ਉਹ ਦਾਲ ਲੈ ਕੇ ਫਿਰ ਅਸੀਂ ਅੱਗੇ ਜਾਣਾ, ਤਾਂ ਅਸੀਂ ਦਾਲ ਦੀ ਵੇਟ ਕਰਦੇ ਹਾਂ ਹੁਣ। ਅਤੇ ਹੁਣ ਟਾਈਮ ਹੋ ਗਿਆ ਦਾਲ ਦਾ ਅਤੇ ਹੁਣ ਅਸੀਂ ਚੱਲੇ ਹਾਂ, 11:30 ਹੋ ਗਿਆ। ਫੋਨ ਇੱਥੇ ਹੀ ਆ ਤੁਹਾਡਾ ਭਾਅ ਜੀ ਕੋਲ ਸੁੱਤੇ ਨਹੀਂ ਉੱਠਿਆ ਜਾਣ ਡਿਆ, ਕਹਿੰਦੇ ਲੱਤਾਂ ਨਹੀਂ ਕੰਮ ਕਰਨੀਆਂ, ਤੁਰ ਅਸੀਂ ਜ਼ਿਆਦਾ ਲਿਆਉਣਾ, ਇੰਨਾ ਤੁਰੇ ਨਹੀਂ ਕਦੀ। ਅਤੇ ਹੁਣ ਸਾਡੇ ਲਾਸਟ ਦਰਸ਼ਨ ਹੀ ਦਰਸ਼ਨ ਕਰ ਲਏ ਲਾਸਟ, ਅਤੇ ਹੁਣ ਅਸੀਂ ਚੱਲੇ ਹਾਂ ਅੰਦਰ ਮੱਥਾ ਟੇਕ ਲਿਆ ਅਤੇ ਦਾਲ ਦਾ ਪ੍ਰਸ਼ਾਦ ਹੀ ਛਕ ਲਿਆ। ਹੁਣ ਅਸੀਂ ਚੱਲੇ ਹਾਂ ਨਾਨਕ ਝੀਰ ਗੁਰਦੁਆਰਾ ਸਾਹਿਬ, ਉਹ ਕਰਨਾਟਕਾ 'ਚ ਪੈਂਦਾ ਅਤੇ ਅਸੀਂ ਟੈਕਸੀ ਡਰਾਈਵਰ ਨੂੰ ਕੁਛ ਐਕਸਟਰਾ ਪੇ ਕਰਾਂਗੇ ਜੇ ਲੋੜ ਪਈ ਤਾਂ ਫਿਰ ਅਸੀਂ ਚੱਲਾਂਗੇ ਉੱਥੇ। ਹਾਂ, ਫਿਰ ਫੜ ਲਿਆ ਅਸੀਂ ਸਮਾਨ ਅਤੇ ਹੁਣ ਅਸੀਂ ਚੱਲੇ ਹਾਂ। ਅਤੇ ਅੱਜ ਦੀ ਹੁਣ ਜਿਹੜੀ ਆ ਯਾਤਰਾ ਬਹੁਤ ਵਧੀਆ ਰਹੀ ਅਤੇ ਸਾਰੇ ਦਰਸ਼ਨ ਆਪਾਂ ਕਰ ਲਏ, ਬਹੁਤ ਹੀ ਵਧੀਆ ਰਿਹਾ। ਹੁਣ ਅੱਗੇ ਦਾ ਵੇਖਦੇ ਅੱਗੇ ਦਾ ਸਫ਼ਰ ਕਿੱਦਾਂ ਦਾ ਰਹਿੰਦਾ ਅਤੇ ਤਿਆਰੀ ਵਾਲੀ ਹੋ ਗਈ ਆ, ਰੂਮ ਅਸੀਂ ਕਰਤਾ ਖਾਲੀ। ਫਿਰ ਹੁਣ ਅਸੀਂ ਕਮਰੇ ਦੀ ਪਰਚੀ ਜਮ੍ਹਾਂ ਕਰਾ ਦਿੱਤੀ ਅਤੇ ਅਸੀਂ ਚਲੇ ਵਾਪਸੀ ਦੇ। ਅਤੇ ਸੁੱਖ ਦਾ ਉੱਠਣ ਨੂੰ ਮਾਸਾ ਜੀ ਨਹੀਂ ਕਰਦਾ, ਨਾ ਇਹਦਾ ਜਾਣ ਨੂੰ ਜੀ ਕਰਦਾ, ਇਹਨੂੰ ਅਸੀਂ ਧੱਕੇ ਨਾਲ ਲੈ ਕੇ ਜਾਣਦੇ ਹਾਂ। ਚੱਲ ਚੱਲੀਏ, ਚੱਲ ਚੱਲੀਏ, ਇਹ ਜਾਣ ਨਹੀਂ ਦੇਈ।
ਤੁਹਾਨੂੰ ਜਾਂਦੀ ਆਖਰ ਆਈ ਅਸੀਂ ਸਾਨੂੰ ਕਾਹਦੀ ਆਈ ਹੁਣ ਟਾਈਮ ਹੋ ਗਿਆ ਪਲੈਨ ਦਾ ਫਿਰ ਰਾਤ ਹਨੇਰੇ ਕਿੱਦਾਂ ਸਫ਼ਰ ਕਰਾਂਗੇ। ਹਾਂਜੀ ਅਤੇ ਗੱਡੀ 'ਚ ਬਹਿ ਚੁੱਕੇ ਹਾਂ ਹਜ਼ੂਰ ਸਾਹਿਬ ਦੀਆਂ ਗਲੀਆਂ 'ਚੋਂ ਨਿਕਲਦੇ ਹਾਂ ਛੋਟੇ ਛੋਟੇ ਰੋਡ ਉੱਥੋਂ ਸੁੱਖੋ ਵੇਖਣਾ ਸੱਚ ਗਿਰੀ ਦਾ ਤੇਲ ਜੀ ਇੱਥੇ ਮਿਲ ਜੇ ਤਾਂ ਸਾਰੇ ਧਰਮ ਹੈਗੇ ਇੱਥੇ ਹਿੰਦੂ ਮੁਸਲਿਮ ਅਤੇ ਸਿੱਖ ਤਿੰਨੇ ਧਰਮ ਹੀ। ਇਹ ਨਦੀ ਪਾਰ ਕਰਕੇ ਤਾਂ ਹੁਣ ਅਸੀਂ ਜਾਣੇ ਪੁੱਲ ਹੱਦ ਖਤਮ ਕਰਤੀ ਆਪਣਾ ਨੰਦੇੜ ਸਾਹਿਬ ਦੀ ਅਤੇ ਇੱਧਰ ਸੁੱਖ ਬੈਠੀ ਇਕੱਠੀ ਹੋ ਗਏ ਠੀਕ ਠਾਕ ਹੈ ਕੁਰਕਰੇ ਚਿਪਸ ਨੇ ਆਪਣੇ ਨਾਲ ਵਾਲੇ ਭਾਈ ਆਪਣਾ ਬਲੌਗ ਵੇਖਣ ਦਾ ਕੱਲ੍ਹ ਵਾਲਾ ਉਹਦੇ ਵਧੀਆ ਟਾਈਮ ਲੰਘ ਗਿਆ ਅੱਜ ਮੈਨੂੰ ਇੰਨਾ ਅੱਗੇ ਭਾਇਆ ਕਹਿੰਦੇ ਸਾਡਾ ਅਸੀਂ ਪਹੁੰਚੇ ਗੁਰਦੁਆਰਾ ਸਾਹਿਬ ਸਾਹਿਬਜ਼ਾਦਿਆਂ ਦਾ ਗੁਰਦੁਆਰਾ ਸਾਹਿਬ ਬਣਾਇਆ ਰਸਤੇ 'ਚ ਹੈ ਅਤੇ ਇਹ ਉਹੀ ਰਸਤਾ ਭਾਈ ਜੀ ਇਹਦੀ ਆਪਾਂ ਆਏ ਹਾਂ ਵੱਖਰਾ ਨਹੀਂ ਮੈਨੂੰ ਲੱਗਣ ਦਿਆ ਕਿਉਂਕਿ ਆਹ ਆਪਾਂ ਵੇਖ ਕੇ ਗਏ ਹਾਂ ਜਾਏ ਹੈ ਨਾ ਸੁੱਖ ਅਤੇ ਇਹ ਗੁਰਦੁਆਰਾ ਸਾਹਿਬ ਤੋਂ ਅਸੀਂ ਮੱਥਾ ਟੇਕ ਲਿਆ ਹੁਣ ਅਸੀਂ ਨਿਕਲਾਂਗੇ ਅੱਗੇ ਨਾਨਕ ਝੀਲ ਨੂੰ ਗੁਰਦੁਆਰਾ ਸਾਹਿਬ ਅਤੇ ਇੱਧਰ ਉੱਪਰ ਜਹਾਜ਼ ਬਣਿਆ ਬਹੁਤ ਵਧੀਆ ਛੋਟਾ ਸਾਹਿਬਜ਼ਾਦਿਆਂ ਦਾ ਗੁਰਦੁਆਰਾ ਬਣਾਇਆ ਉਹਨਾਂ ਦੀ ਯਾਦ ਦੇ ਵਿੱਚ ਅਤੇ ਕਾਫੀ ਸੰਗਤ ਇੱਥੇ ਵੀ ਰੁਕੀ ਆ ਜਿਹੜੀ ਅੱਗੇ ਜਾਂਦੀ ਸੰਗਤ ਫਿਰ ਉਹ ਇੱਥੇ ਵੀ ਦਰਸ਼ਨ ਕਰਕੇ ਜਾਂਦੀ ਆਪਣੇ ਪੰਚ ਗੁਰਦੁਆਰਾ ਸਾਹਿਬ ਨਾਨਕ ਜੀ ਦੇ ਅਤੇ ਅਜੇ ਆਏ ਹੀ ਆ ਮੌਸਮ ਵੈਸੇ ਬਹੁਤ ਸੋਹਣਾ ਲੱਗਣ ਡਿਆ ਵੈਸੇ ਅਤੇ ਇੱਧਰ ਕਾਫੀ ਵੱਡਾ ਗੁਰਦੁਆਰਾ ਸਾਹਿਬ ਆ ਇਹ ਮੇਨ ਐਂਟਰੀ ਹੈ ਅਤੇ ਗੁਰਦੁਆਰਾ ਸਾਹਿਬ ਅੱਗੇ ਪਹਾੜਾਂ ਆ ਗਿਆ ਅਤੇ ਉੱਚੀ ਜਿਹੀ ਜਗ੍ਹਾ ਆ ਅਤੇ ਦਰਸ਼ਨ ਕਰਦੇ ਹਾਂ ਬਾਕੀ ਇੱਕ ਸੁੱਖ ਹੋਰ ਹੀ ਗੁਰਦੁਆਰਾ ਸਾਹਿਬ ਆ ਜਿਹੜਾ ਆਪਾਂ ਵੇਖਿਆ ਇੱਕ ਲਾਲ ਜਿਹਾ ਦਿਖਣ ਡਿਆ ਸੀ ਅਤੇ ਮੈਂ ਸੋਚਿਆ ਇਹ ਉਹ ਆ ਉਹ ਨਹੀਂ ਆ ਹੁਣ ਵਧੀਆ ਜਿਹੜਾ ਨੰਦੇੜ ਦਾ ਰਸਤਾ ਉਹੀ ਥੋੜ੍ਹਾ ਖਰਾਬ ਹੈ ਬਾਕੀ ਸਾਰਾ ਕਰਨਾਟਕਾ ਵਾਲਾ ਬਹੁਤ ਵਧੀਆ ਰਸਤਾ ਅਤੇ ਇੱਥੇ ਲੈਂਗੁਏਜ ਵੀ ਇੰਨਾ ਆਪਣੀ ਲਿਖੀ ਜ਼ਿਆਦਾਤਰ ਇੰਗਲਿਸ਼ ਵੀ ਬਹੁਤ ਘੱਟ ਹੈ ਪੰਜਾਬੀ ਤਾਂ ਹੈ ਹੀ ਨਹੀਂ ਕਿਸੇ ਪਾਸੇ ਅਤੇ ਅਸੀਂ ਤੈਨੂੰ ਪਹਿਲਾਂ ਦੱਸਤਾ ਪਾਣੀ ਪ੍ਰਸ਼ਾਦਾ ਪਾਣੀ ਛੱਕ ਕੇ ਅਤੇ ਇਸ ਗੁਰਦੁਆਰਾ ਸਾਹਿਬ ਤੋਂ ਨਿਕਲੇ ਕਾਫੀ ਸ਼ਾਂਤੀ ਅਤੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਕਰਨਾਟਕਾ ਦੇ ਵਿੱਚ ਪੈ ਜਾਂਦਾ ਇੱਥੋਂ ਮੈਂ ਵੇਖਣ ਡਿਆ ਕਿ ਜਿਹੜੇ ਦੂਜੇ ਇੱਥੋਂ ਦੇ ਲੋਕ ਲੋਕਲ ਆ ਉਹ ਵੀ ਕਾਫੀ ਮੱਥਾ ਟੇਕਣ ਆਉਂਦੇ ਆ ਸੰਗਤ ਬਹੁਤ ਆਉਣ ਡਈ ਆ ਐਂਦੀ ਹੋਈ ਥੱਲੇ ਅਤੇ ਛੋਟਾ ਜਿਹਾ ਬਾਜ਼ਾਰ ਇੱਥੋਂ ਦਾ ਅਤੇ ਇੱਥੋਂ ਅਸੀਂ ਹੁਣ ਲਾਏ ਹਾਂ ਇੱਕ ਕੈਨੀ ਲੈਣੀ ਆ ਅਤੇ ਬਾਕੀ ਵੇਖਦੇ ਨਿਗਾ ਨਿਗਾ ਸਮਾਨ ਜੇ ਹੋਰ ਕੋਈ ਮਿਲ ਜੂਗਾ ਤਾਂ ਲੈ ਲਾਂਗੇ ਥੋੜ੍ਹਾ ਜਿਹਾ ਵਧੀਆ ਲੱਗਣ ਡਿਆ ਵੈਸੇ ਮਾਹੌਲ ਜਿਹਾ ਹਾਂ ਪਤਾ ਨਹੀਂ ਕੀ ਬਣਿਆ ਇੰਨਾ ਪੁਰਾਣਾ ਉਹ ਇੱਕ ਕੀ ਬਣਿਆ ਆਹੋ ਕੀ ਚੀਜ਼ ਪਤਾ ਨਹੀਂ ਕੀ ਚਲੋ ਗੱਲ ਲਈਏ ਚੱਲੇ ਪਾਈਏ ਫਿਰ ਅੱਗੇ ਦੇ ਸਫ਼ਰ ਕਾਫੀ ਥਕਾ ਦੇਣ ਵਾਲਾ ਗੱਡੀ ਦਾ ਅਤੇ ਬਾਕੀ ਤਾਂ ਠੀਕ ਹੀ ਰਸਤੇ ਰੁਸਤੇ ਵੀ ਠੀਕ ਹੀ ਵੈਸੇ ਇਹ ਸਿੱਖ ਸੰਖੇਪ ਇਤਿਹਾਸ ਹੈ ਇੱਥੋਂ ਦਾ ਅਤੇ ਚਸ਼ਮਾ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਪੰਜਾ ਲਾ ਕੇ ਅਤੇ ਇੱਥੇ ਪਾਣੀ ਚੱਲਦਾ ਕੀਤਾ ਸੀ ਅਤੇ ਇਹ ਦਰਸ਼ਨ ਕਰੋ ਅਤੇ ਇੱਥੇ ਅਜੇ ਵੀ ਝਰਨਾ ਆਉਂਦੇ ਜਿੱਥੋਂ ਪਤਾ ਨਹੀਂ ਆਉਂਦੇ ਪਾਣੀ ਕਿੱਥੋਂ ਹੁੰਦਾ ਅਤੇ ਪਿੱਛੋਂ ਅਜੇ ਤੱਕ ਪਾਣੀ ਆ ਰਿਹਾ ਇਹ ਸਾਡਾ ਇਸ ਯਾਤਰਾ ਦਾ ਲਾਸਟ ਗੁਰਦੁਆਰਾ ਸਾਹਿਬ ਵੀ ਜਿੱਥੋਂ ਅਸੀਂ ਦਰਸ਼ਨ ਕਰਕੇ ਅਤੇ ਹੁਣ ਅਸੀਂ ਚੱਲੇ ਆ ਹੈਦਰਾਬਾਦ ਹੈਦਰਾਬਾਦ ਰਾਤ ਰੁਕਾਂਗੇ ਹੋਟਲ 'ਚ ਰਾਤ ਹੁਣ 6 ਵੱਜ ਗਏ ਆ 9-10 ਵਜੇ ਆਪਾਂ ਪਹੁੰਚਣਾ ਅਤੇ ਰਾਤ ਹੋਟਲ 'ਚ ਰੁਕਾਂਗੇ ਫਿਰ 5:30 ਵਜੇ ਆਪਾਂ ਤਿਆਰੀ ਕਰਨੀ ਆ ਅਤੇ 7:30 ਵਜੇ ਫਲੈਟ ਆ 5:30 ਐਂਟਰੀ ਹੋ ਜਾਣੀ ਆਪਣੀ ਅਤੇ ਫਿਰ ਸਿੱਧਾ ਅੰਮ੍ਰਿਤਸਰ 12 ਵਜੇ ਘਰ ਪਹੁੰਚਣਾ ਆਪਾਂ 11 ਵਜੇ ਦੀ ਲੈਂਡਿੰਗ ਹੈ ਅਤੇ ਮੇਰੇ ਹਿਸਾਬ ਨਾਲ 12 ਵੱਜਣਗੇ ਨਿਕਲਦੇ ਜਾਂ ਉਹ ਸਦਾ 12 ਵਜੇ ਘਰ ਹੀ ਪਹੁੰਚ ਜਾਈਏ ਹੁਣ ਅਸੀਂ ਪਹੁੰਚੇ ਹਾਂ ਹੈਦਰਾਬਾਦ ਏਅਰਪੋਰਟ ਤੋਂ ਸਿਰਫ 5 ਕਿਲੋਮੀਟਰ ਟੈਕਸੀ ਅਸੀਂ ਉਹ ਡਰਾਈਵਰ ਉਹੀ ਕਿਹਾ ਮੈਂ ਸਵੇਰੇ ਉਹਨੂੰ ਪਿੱਕ ਕਰ ਲੂਗਾ 5:30 ਵਜੇ ਅਤੇ ਅਸੀਂ ਹੋਟਲ ਦਾ ਰੂਮ ਲੈ ਲਿਆ 2 ਬੈੱਡ ਇੱਕ ਲਾਤਾ ਇੱਕ ਮੈਂ ਥੱਲੇ ਲਵਾਉਂਦਾ ਉਹਨੂੰ ਵਧੀਆ ਰੂਮ ਮਿਲ ਗਿਆ ਅਤੇ ਹੁਣ ਅਸੀਂ ਤਿਆਰੀ ਕਰਾਂਗੇ ਸਵੇਰ ਦੀ ਥੋੜ੍ਹੀ ਰੈਸਟ ਕਰਕੇ ਅਤੇ ਫਿਰ ਅਸੀਂ ਘੁੰਮਣ ਫਿਰਨ ਜਾਵਾਂਗੇ ਥੋੜ੍ਹਾ ਜਿਹਾ ਬਾਹਰ ਅਜੇ ਰੋਟੀ ਪਾਣੀ ਖਾਣ ਅੱਜ ਦਾ ਖਾਣਾ ਪਾਣੀ ਥੋੜ੍ਹਾ ਬਾਹਰ ਹੀ ਖਾਵਾਂਗੇ ਸਰੀਰ ਦੀ ਐਨਰਜੀ ਬਿਲਕੁਲ ਖਤਮ ਹੋ ਗਈ ਸਾਡੇ ਤਾਂ ਅਸੀਂ ਹੁਣ ਖਿੱਚ ਤੂ ਕੇ ਲਿਆਉਂਦਾ ਕੁਝ ਖਾਈਏ ਫਿਰ ਆਣ ਕੇ ਸੋਣਾ ਕਿਉਂਕਿ ਸਵੇਰੇ 5:30 ਵਜੇ ਫਿਰ ਅਸੀਂ ਜਾਣਾ
ਤੇ ਸਵੇਰੇ 5:30 ਜਾਣ ਲਈ ਉੱਠਣਾ, 4:30 ਵਜੇ ਪੈਣਾ। ਅਸੀਂ ਤੇ ਚੰਗੇ ਮਹਾਰਾਜ ਦੇ ਲੜ ਲੱਗੇ, ਜੋਰ ਭਨੇਰ ਦੇ ਉੱਠਣ ਡੇ ਰੋਜ਼ ਹੀ ਆ ਗਿਆ, ਲਿਫਟ ਨਹੀਂ ਆਉਣ ਡਈ, ਨਹੀਂ ਬੰਦ ਕਰਦੇ ਜੀ। ਸਾਡਾ ਕੋਈ ਢਾਬੇ ਤੋਂ ਖਾਣ ਦਾ ਮਨ ਨਹੀਂ ਦੇ ਇੱਥੇ, ਪਰ ਬਿਰਿਆਨੀ ਬਿਰਿਆਨੀ ਮਿਲਦੀ, ਵੈਜ ਨੋਨ ਵੈਜ ਬਿਰਿਆਨੀ, ਜਿੱਥੇ ਜਾਓ ਬਿਰਿਆਨੀ ਮਿਲ। ਚੌਲਾਂ ਦਾ ਅੱਗੇ ਸਾਨੂੰ ਖੰਘ ਆਉਣ ਡੀ, ਇਸ ਕਰਕੇ ਅਸੀਂ ਚੌਲ ਨਹੀਂ ਖਾਵਾਂਗੇ, ਅਤੇ ਸੋਚਿਆ ਰੋਟੀ ਪਾਣੀ ਕੁਛ ਖਾ ਲੈਂਦੇ। ਅਤੇ ਇੱਕ ਲਾਸਟ ਦੱਸਿਆ ਅੱਗੇ ਲਾਸਟ, ਉੱਥੋਂ ਕਾਡੀਹਾੜ ਕੋਲ ਤੁਰਿਆੜੀਆਂ ਨੇ, ਉਹ ਹੀ ਢਾਬਾ, ਫਿਰ ਉੱਥੇ ਬਹਿ ਜਾਣਾ। ਸੋਚਿਆ ਕੋਈ ਅੱਜ ਬਰਗਰ ਪੀਜ਼ਾ ਖਾਵਾਂਗੇ, ਪਰ ਫਿਰ ਅਸੀਂ ਰੋਟੀ 'ਤੇ ਹੀ, ਰੋਟੀ ਲੱਭੀ ਸਾਨੂੰ ਥੋੜ੍ਹੀ ਜਿਹੀ, ਹੋਰ ਤਾਂ ਕੁਛ ਲੱਭਾ ਨਹੀਂ। ਅਤੇ ਹੁਣ ਅਸੀਂ ਆਪਣੇ ਹੋਟਲ ਜਾਂਦੇ ਵਾਪਸ, ਅਤੇ ਰਾਤ ਨੂੰ ਚੁੱਕ ਲਏ ਸੌਂਫ ਕੀ ਲਈ, ਸਖਤ ਬੜੀ ਖਾਧੀ ਨਹੀਂ ਗਈ, ਅਤੇ ਉਹ ਅੱਧੀ ਰਾਤ ਚੱਲੇ ਹੀ ਭਾਵ ਕਿ ਆਏ ਆ, ਇਹਨਾਂ ਵੀ ਆਏ ਜਾ, ਇਹਨਾਂ ਵੀ ਸਵੇਰੇ ਸਾਡੇ ਨੂੰ 5 ਵਜੇ ਅੰਮ੍ਰਿਤਸਰ ਜਾਣਾ, ਅਤੇ ਹੁਣ ਸਵੇਰੇ ਦੇ ਦਿਨ ਚੜ੍ਹਦੇ ਚੜ੍ਹ ਜਾਣਾ ਹੈ ਨਾ ਆਪਾਂ, ਵਾਹ ਅੱਜ ਦਾ ਦਿਨ ਲੈ ਗਿਆ, ਹੁਣ ਘੜੀ ਕੁ ਸੌਵਾਂਗੇ, 10:00 ਗਏ, 4 ਵਜੇ ਉੱਠ ਪੈਣਾ ਆਪਾਂ, 2 ਅਤੇ 4, 6 ਘੰਟੇ ਹੋਰ ਸੌਣਾ ਅਸੀਂ।